विधानसभा हलका खेमकरन के कस्बा अमरकोट की दाणा मंडी के अज साबका विधायक विरसा सिंह वलटोहा वालों पंजाब मंग का जवाब रैली का आयोजन किया गया, जिस विच साबका उप मुख्यमंत्री सुखबीर सिंह बादल, साबका कैबिनेट मंत्री बिक्रमजीत सिंह मनजीठिया, साबका विधायक हरमीत सिंह संधु, साबका कैबिनेट मंत्री गुजराल सिंह रनीके ने रैली नूं संबोधन किया। इस रैली दौरान बादल दे प्रोहने साबका कैबिनेट मंत्री ते साबका विधायक आदेश प्रताप सिंह कैरो वालों दूरी बना के रखी गई। इस दौरान सुखबीर सिंह बादल दे वालों कई वड्डे ऐलान भी किए गए। देखो तरन तारण तो पवन कुमार की पूरी रिपोर्ट। देखो सब तो पहले तो मैं जिहड़ा मान सम्मान मिलिया इहदे वास्ते सतपुरां दा कोटान पुर शुकर करदा। इह जिहड़ियां वडियाईयां हुंदियां ने इह सब उहदी बख्शिश दे नाल उहदी कृपा दे नाल ही पूरी चुकदियां। पर नाल ही मैं पार्टी प्रधान सरदार सुखबीर सिंह बादल जी का धन्नवादी हाँ जिन्हां ने एक आम वर्कर नूं उसकी वर्करी का उसकी सेवा का उसकी वफादारी का उसके किते काम का जो फल है वो झोली च पाया। बड़ा वड्डा माण बख्शिया उन्होंने, बहुत वड्डा विश्वास प्रगट किया है मेरे वास्ते। होर वड्डा इम्तिहान जिहड़ा उन्होंने खड़ा किया है कि जिस कदर उन्होंने भरोसा प्रगट किया है। मैं कोशिश करूँगा कि उन्होंने भरोसे पर उन्होंने विश्वास से पूरा उतर सका। और जितों तक विधानसभा हलका खेम करन की जी 2022 की चोण है वह रिजल्ट तो देख ही लिया, उसकी ओला ही कोई नहीं है। तो लोग तो 2017 दोणा तो बाद थोड़े चिर बाद ही पछतावन लग पे सी किसी करके बैठे हैं। तो वह पछतावा जोड़ा आती हम 2022 के पहुँच के कांग्रेस में कैप्टन अमरिंदर सिंह सिखाऊंगे और साढ़े वर्गे नमाणे भी जी जे असी आम सधारण वर्कर बन के लोगों के परिवार मैंबर बन के सेवा करते हैं उस सेवा करके जोड़े लोग ने एक ला मिसाल जित जी है 2022 के दास की झोली श्रोमी अकाली दल की झोली। कैरो परिवार वालों में एक अनाउंसमेंट की गई कि असी हलका जो खेमकरन तो चोन लड़ने का नारा दिखाया किस तरह देखो दे। देखो सरदार देश प्रताप सिंह कैरो बड़े सत्कारयोग पर पार्टी का उन्होंने पता है, हरेक में पता है कि पार्टी का सिस्टम होंगे आ लोकतंत्र के सिस्टम के नाल ही पार्टी के कायदे कानून के अनुसार ही सारे फैसले होंगे ने। तो पार्टी लीडरशिप ने लीडरशिप को अधिकार होंगे ने, पार्टी प्रधान को होंगे ने उम्मीदवार किनू बनाना किनू नहीं बनाना। जे मैं कह देव कि मैं अपने आप ही अपने आप में उम्मीदवार लानी फिर भावें कि मैनू खुद को पता सी कि 2022 की इलैक्शन मैं इतों लड़नी है। पार्टी वालों मतलब मेरी कैंडीडेट किसी तरह का उम्मीदवार तक किसी तरह का कोई खतरा नहीं, पर मैं कदे भी नहीं कहा। मैं यही हमेशा कहा कि पार्टी जी बकायदा फ्यूचर जो ऐलान करूंगी, ठीक है। भावें सेवा मैं कर रहा हलका इंचार्ज भी हैं पर एक पार्टी प्रधान का एक अधिकार होंगे उन्होंने बकायदा फ्यूचर अनाउंसमेंट करनी होंगी है। वो ऑफिशियल अनाउंसमेंट कर दी मेरा ख्याल उस बाद सारी गलों पर विराम लग जाता है। तो मैं सरदार देश प्रताप सिंह कैरो होर बड़े वे लीडर ने साडे सारे के सत्कारयोग उन्होंने बेनती करना है कि रल के पार्टी की मजबूती वास्ते श्रोमणी अकाली दल की मजबूती वास्ते आप कम करिए कि जी पार्ट श्रोमणी अकाली दल के विरोधी लोग ने उन्होंने करारा सबक दे सके। ਕੀ ਲੱਗਦਾ 2022 ਜਿਹੜੇ ਆਪਣੇ ਸ਼੍ਰੋਮਣੀ ਅਕਾਲੀ ਦਲ ਸੀਨੀਅਰ ਅਕਾਲੀ ਦਲ ਦੇ ਜਿੱਦਾਂ ਬ੍ਰਹਮਪੁਰਾ ਸਾਹਿਬ ਜਾਂ ਝੀਸਾ ਸੇਖਾ ਸਾਹਿਬ ਗੁਜਰੇ ਗਏ ਨੇ ਉਹ ਪਾਰਟੀ ਨੂੰ ਵਾਪਸ ਆ ਸਕਦੇ ਨੇ? ਅਤੇ ਬਿਲਕੁਲ ਇਸ ਕੋਈ ਦਰਾਮਾ ਨਹੀਂ ਗਿਆ ਕਿ ਉਹਨਾਂ ਨੇ ਜਿਹੜੇ ਕਦਮ ਚੁੱਕੇ ਸੀ ਕਿਸ ਭੁਲੇਖੇ 'ਚ ਚੁੱਕੇ ਸੀ ਕਿਸ ਆਸਤੇ ਚੁੱਕੇ ਸੀਗੇ ਨਾ ਤਾਂ ਜਿਸ ਭੁਲੇਖੇ ਚੁੱਕੇ ਸੀ ਉਹ ਵੀ ਨਹੀਂ ਪੂਰਾ ਹੋਇਆ, ਕਿਸ ਆਸ ਚੁੱਕੇ ਸੀ ਉਹ ਵੀ ਕੋਈ ਨਹੀਂ ਹੋਈ ਸੀ। ਉਹ ਕੰਧਾਂ 'ਚ ਵਿਚਾਰੇ ਵੱਜਦੇ ਫਿਰਦੇ ਹੈਗੇ ਸਤਿਕਾਰ ਜੋ ਕੋਈ ਤਰਸਮ ਦਾ ਉਹਨਾਂ ਦਿੱਤੇ ਤੇਰੇ ਕੀ ਕਰ ਬੈਠੇ, ਕਿਉਂ ਕੀਤਾ ਇਹਨਾਂ ਨੇ ਇਸ ਤਰ੍ਹਾਂ, ਨਹੀਂ ਕਰਨਾ ਚਾਹੀਦਾ। ਅਸੀਂ ਤਾਂ ਉਹਨਾਂ ਨੂੰ ਸੱਦਾ ਦਿੰਦੇ ਕਿ ਆਓ ਵਾਪਸ ਆਓ, ਪਾਰਟੀ ਤੁਹਾਡੀ ਹੈ, ਠੀਕ ਹੈ ਹੋ ਗਿਆ ਸੋ ਹੋ ਗਿਆ, ਇਹ ਹੋ ਜਾਂਦਾ ਹੈ ਕਿ ਇਹ ਟਾਈਮ ਜਜ਼ਬਾਤੀ ਹੋ ਕੇ ਕਦਮ ਚੁੱਕੇ ਜਾਂਦੇ ਨੇ, ਆ ਜਾਓ ਵਾਪਸ ਆ ਜਾਓ। ਪਾਰਟੀ ਮਾਂ ਹੈ ਅਤੇ ਤੁਹਾਨੂੰ ਬੜੇ ਮਾਣ ਸਨਮਾਨ ਬਖਸ਼ੇ, ਤੁਸੀਂ ਸੇਵਾ ਵੀ ਬੜੀ ਕੀਤੀ ਹੈ, ਜੇ ਸੇਵਾ ਵੀ ਕੀਤੀ ਹੈ ਤਾਂ ਪਾਰਟੀ ਨੂੰ ਮਾਣ ਸਨਮਾਨ ਨੂੰ ਬੜੇ ਬਖਸ਼ੇ ਹੈ। ਇਸ ਕਰਕੇ ਜਿਹੜਾ ਆ ਹੁਣ ਵਾਪਸੀ ਕਰ ਲੈਣੀ ਚਾਹੀਦੀ। ਨਗਰ ਪੰਚਾਇਤ ਚੋਣਾਂ ਵੇਲੇ ਭਿੱਖੀ ਵੇਲ ਵਿੱਚ ਕਾਫੀ ਮਤਲਬ ਨਗਰ ਦੀ ਦਿਖਾਈ ਗਈ, ਅੱਜ ਬਾਦਲ ਸਾਹਿਬ ਗ੍ਰਹਿ ਵਿਖੇ ਆਏ ਭਾਈ ਅਮਰਿੰਦਰ ਸਿੰਘ, ਕੀ ਆਸ਼ਵਾਸਨ ਗਾਂਹ ਦੇ ਕੇ ਗਏ, ਕਿਸ ਤਰ੍ਹਾਂ ਹੋਇਆ?
ਇਹ ਪਾਰਟੀ ਦੇਖੋ ਮੇਰੇ ਖਿਆਲ ਕਿ ਜਿਸ ਕਿਸੇ ਨੇ ਵੀ ਇਹ ਜਿਹੜੀਆਂ ਚੋਣਾਂ ਸੀਗੀਆਂ ਕਮੇਟੀ ਚੋਣਾਂ ਜਿਹਨੂੰ ਕਹਿ ਦਈਏ ਜੇ ਜਿਹੜਾ ਵੀ ਕੋਈ ਮਾੜਾ ਮੋਟਾ ਵੀ ਜੁੜਿਆ ਹੋਇਆ ਸੀਗਾ ਹਰੇਕ ਨੂੰ ਪਤਾ ਹੈ ਕਿ ਇੱਕ ਗੁੰਡਾਗਰਦੀ ਅਤੇ ਬਦਮਾਸ਼ੀ ਜਿਹੜੀ ਹੈ ਜੋ ਪਿੱਛੇ ਮਿੰਟ 'ਚ ਹੋਈ ਹੈ ਅਜਿਹੀ ਰਾਜਨੀਤੀ ਵਿੱਚ ਮੈਂ ਤਾਂ ਕਦੇ ਨਹੀਂ ਦੇਖੀ। ਮੈਂ ਕਈਆਂ ਨਾਲ ਗੱਲ ਕੀਤੀ ਹੈ, ਹਰ ਕੋਈ ਕਹਿੰਦਾ ਕਿ ਅਸੀਂ ਵੀ ਕਦੇ ਨਹੀਂ ਦੇਖੀ। ਸ਼ਰੇਆਮ ਸੈਂਕੜਿਆਂ ਦੀ ਤਾਦਾਦ ਜਦੋਂ ਇਕੱਠੇ ਹੋ ਕੇ ਹਥਿਆਰਾਂ ਦੇ ਨਾਲ, ਬੰਦੂਕਾਂ ਦੇ ਨਾਲ, ਪਿਸਤੌਲਾਂ ਦੇ ਨਾਲ ਗੋਲੀਆਂ ਵੀ ਚਲਾਉਂਦੇ ਆ, ਘਰ 'ਤੇ ਵੀ ਚਲਾਉਂਦੇ ਆ, ਬੰਦਿਆਂ 'ਤੇ ਵੀ ਚਲਾਉਂਦੇ ਆ, ਕਾਰਾਂ ਵੀ ਭੰਨਦੇ ਆ, ਘਰ ਦੀ ਭੰਨ ਤੋੜ ਵੀ ਕਰਦੇ ਆ, ਘਰ ਦੇ ਵਿੱਚ ਵੜ ਕੇ ਵੀ ਗੋਲੀਆਂ ਚਲਾਉਂਦੇ ਆ, ਅਤੇ ਮੁਕੰਮਾ ਉਲਟਾ ਜਿਹੜਾ ਅਕਾਲੀਆਂ 'ਤੇ ਦਰਜ ਕਰ ਦਿੱਤਾ ਜਾਂਦਾ। ਇਸ ਕਰਕੇ ਜਿਹੜਾ ਆ ਲੜਾਈ ਲੜੀ ਸੀ, ਔਰ ਮੈਂ ਸਾਰਿਆਂ ਨੂੰ ਸ਼ਾਬਾਸ਼ ਦੇਣਾ, ਜੋ ਸਾਹਿਬ ਸੁਖਬੀਰ ਸਿੰਘ ਬਾਦਲ ਵੀ ਉਹਨਾਂ ਨੂੰ ਸ਼ਾਬਾਸ਼ ਦੇਣ ਵਾਸਤੇ ਅਤੇ ਇਹ ਸੁਨੇਹਾ ਦੇਣ ਵਾਸਤੇ ਆਏ ਸੀ ਕਿ ਅਸੀਂ ਸਾਰੇ ਉਹਨਾਂ ਦੇ ਨਾਲ ਹਾਂ। ਸਾਡੀ ਇੱਕ ਬੱਚੀ ਹੈ ਜਿਹਨੇ ਵੋਟਾਂ ਵਾਲੇ ਦਿਨ ਬੜੀ ਡਟ ਕੇ ਲੜਾਈ ਲੜੀ ਸੀਗੀ, ਵਿਰੋਧੀਆਂ ਨੇ ਬੂਥ ਕੈਪਚਰਿੰਗ ਕੀਤੀ ਸੀਗੀ, ਉੱਥੇ ਵੀ ਉਹ ਮੂਹਰੇ ਹੋ ਕੇ ਲੜੀ ਸੀ, ਪੁਲਿਸ ਦੇ ਨਾਲ ਵੀ ਲੜੀ ਸੀਗੀ, ਉਹਨੂੰ ਉਹਨਾਂ ਨੇ ਸਨਮਾਨਿਤ ਕੀਤਾ ਹੈ। ਹੋਰ ਸਾਡੀਆਂ ਜਿਹੜੀਆਂ ਬੀਬੀਆਂ ਸੀਗੀਆਂ ਜਿਹਨਾਂ ਨੇ ਵਿਰੋਧੀਆਂ ਦਾ ਡਟ ਕੇ ਵਿਰੋਧ ਕੀਤਾ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਇਹਦੇ ਨਾਲ ਪਾਰਟੀ ਵਰਕਰ ਦਾ ਹੌਸਲਾ ਵੱਧਦਾ ਹੈ। ਉਹ ਇਹ ਹੁੰਦਾ ਹੈ ਕਿ ਪਾਰਟੀ ਪ੍ਰਧਾਨ ਨੇ ਮੈਨੂੰ ਮਾਣ ਬਖਸ਼ਿਆ ਅਤੇ ਇਹ ਸਾਰੀ ਪਾਰਟੀ ਨਾਲ ਬਣਾ ਪਿੰਡੋਆ ਪਰਿਵਾਰ ਖੇਮਕਰਨ ਤੋਂ ਸਿਵਾਏ ਹੋਰ ਵੀ ਕਿਤੋਂ ਲੜ ਸਕਦਾ ਚਾਹਵਾਨ ਹੈਗਾ? ਨਹੀਂ, ਅਸੀਂ ਤਾਂ ਦੇਖੋ ਹੈ ਤਾਂ ਅਸੀਂ ਖੇਮਕਰਨ ਤੱਕ ਸੀਮਤ ਹੈ, ਬਾਕੀ ਜਿਹੜਾ ਜਿਸ ਤਰ੍ਹਾਂ ਗੌਰਵ ਜੀ ਦੀ ਬੜੀ ਲੋਕਪ੍ਰਿਯਤਾ ਬੜੀ ਵੱਧ ਜਾ ਰਹੀ ਹੈ, ਅੱਜ ਬੜਾ ਉਤਸ਼ਾਹ ਵੇਖਣ ਮਿਲਿਆ ਨੌਜਵਾਨ ਪੀੜ੍ਹੀ ਵਿੱਚ ਹੀ ਆ ਗਿਆ ਕਿ ਗੌਰਵ ਜੀ ਗਾਹ ਹੁੰਦੇ, ਕੀ ਇਹ ਹੈਗਾ ਸੀ ਕੋਈ ਔਸ ਵੀ ਗੌਰਵ ਜੀ? ਦੇਖੋ ਗੌਰਵ ਵਿੱਚ ਜਿਹੜੀਆਂ ਕੁਆਲਿਟੀਜ਼ ਨੇ ਔਰ ਬੜੀਆਂ ਚੰਗੀਆਂ ਨੇ, ਉਹਦੇ 'ਚ ਲੀਡਰਸ਼ਿਪ ਕੁਆਲਿਟੀਜ਼ ਵੀ ਹੈਗੀਆਂ ਨੇ ਔਰ ਲੋਕਾਂ ਦੇ ਨਾਲ ਆਪਣਾ ਤਾਂ ਬਣਾਉਣ ਦੀ, ਸਾਂਝ ਬਣਾਉਣ ਦੀ ਉਹਦੇ 'ਚ ਕੁਆਲਿਟੀਜ਼ ਹੈ, ਬਗਾਨਿਆਂ ਨੂੰ ਆਪਣਾ ਬਣਾਉਣ ਦੀ ਉਹਦੇ 'ਚ ਸਮਰੱਥਾ ਆ, ਗੱਲ ਜਿਹੜੀ ਕਰਨੀ ਹੈ ਉਹ ਬੜੀ ਵਧੀਆ ਉਹਨੂੰ ਆਉਂਦੀ ਹੈ। ਸਭ ਤੋਂ ਵੱਡੀ ਗੱਲ ਹੈ ਕਿ ਸਤਿਗੁਰਾਂ ਦੀ ਉੱਤੇ ਕਿਰਪਾ ਹੈ ਕਿ ਉਹ ਸਿੱਖੀ ਦੇ ਵਿੱਚ ਪੂਰਨ ਅਤੇ ਇੱਕ ਬਾਪ ਵਾਸਤੇ ਇਸ ਤੋਂ ਵੱਡੀ, ਮੇਰੇ ਵਰਗੇ ਵਾਸਤੇ ਇਸ ਤੋਂ ਵੱਡੀ ਗੱਲ ਕੋਈ ਨਹੀਂ ਹੋ ਸਕਦੀ। ਨਾਲ ਉਹਦੇ 'ਚ ਜਿਹੜੀਆਂ ਚੰਗਿਆਈਆਂ ਨੇ ਅਤੇ ਜਦੋਂ ਕੋਈ ਬਗਾਨਾ ਉਸਤਤ ਕਰਦਾ ਹੈ ਤਾਂ ਕੋਈ ਆਪਣਾ ਹੀ ਭਾਵੇਂ ਹੋਵੇ, ਹਾਂਜੀ, ਜਦੋਂ ਲੀਡਰਸ਼ਿਪ ਖਾਸ ਕਰਕੇ ਉਹਦੀ ਉਸਤਤ ਕਰਦੀ ਹੈ ਅਤੇ ਉਦੋਂ ਫਿਰ ਖੁਸ਼ੀ ਤਾਂ ਹੁੰਦੀ ਹੈ। ਹਾਂਜੀ, ਕੋਈ ਨਹੀਂ, ਸਮਾਂ ਜੇ ਅਜੇ ਕੋਈ ਨਹੀਂ, ਯੰਗ ਹੈ। ਅਮਰ ਜੀ ਭਾਅ ਜੀ, ਅਮਰ ਜੀ ਭਾਅ ਜੀ, ਅੱਜ ਬਾਲ ਸਾਹਿਬ ਦਾ ਗ੍ਰਹਿ ਵਿਖੇ ਆ, ਕੀ ਕਹਿਣਾ ਚਾਹੋਗੇ? ਮਾਨ ਸਨਮਾਨ ਮਿਲਿਆ ਜੀ, ਲੋਕੀ ਪਾਰਟੀ ਹੈ, ਸਰਦਾਰ ਗੁਸਾ ਸਿੰਘ ਕੁਮਾਰ ਜੀ ਲੀਡਰ ਇੰਡੀਅਨ ਕਾਂਗਰਸ ਸਾਹਿਬ ਨੂੰ ਅੱਜ ਇੱਥੇ ਲੈ ਕੇ ਆਉਂਦਾ, ਬਹੁਤ ਜ਼ਿਆਦਾ ਕੱਦ ਉੱਚਾ ਹੋਇਆ ਅਤੇ ਬਹੁਤ ਜ਼ਿਆਦਾ ਮਾਣ ਹੋਇਆ। ਜਿਹੜੀ ਇਲੈਕਸ਼ਨ ਮੇਰੇ ਕੁੱਟਮਾਲ ਜਾਂ ਗੁੰਡਾਗਰ ਦੀ ਹੋਈ, ਅੱਜ ਉਹਨੂੰ ਕੁਛ ਵਰਮ ਮਿਲੀ, ਅੱਜ ਕੁਛ ਹੌਸਲਾ ਬਜਾਈ ਹੋਈ? ਬਹੁਤ ਜੀ, ਅੱਜ ਉਹਨਾਂ ਨੇ ਸਾਰਾ ਕੁਝ ਇੱਥੋਂ ਦੇਖਿਆ ਵੀ ਇੱਥੇ ਗੋਲੀਆਂ ਚਲੀਆਂ, ਉਹਨਾਂ ਨੂੰ ਸਾਰਾ ਕੁਝ ਪੈ ਗਿਆ, ਉਹਨਾਂ ਵਿਸ਼ਵਾਸ ਵੀ ਦਵਾਇਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵਾ ਤੁਹਾਡੇ ਕੋਲ ਜਾਏ ਜੋ ਪਰਚੇ ਹੋਏ ਆ, ਪਰ ਤੁਸੀਂ ਫਿਰ ਵੀ ਡਟ ਕੇ ਮੁਕਾਬਲਾ ਕੀਤਾ, ਅਸੀਂ ਤੁਹਾਡੇ ਨਾਲ ਹੈ, ਬਿਲਕੁਲ ਪੂਰੀ ਪਾਰਟੀ ਨਾਲ ਹੈ, ਪ੍ਰਧਾਨ ਸਾਹਿਬ ਨਾਲ ਹੈ, ਸਾਡੇ ਗੁਰਦੁਆਰਾ ਸਾਹਿਬ ਸਾਡੇ ਨਾਲ ਹੈ, ਸਾਨੂੰ ਬਹੁਤ ਮਾਣ। ਥੈਂਕ ਯੂ, ਬੜੀ ਖੁਸ਼ੀ ਹੈ ਜੀ।